साहब एक हूँ अपना बड़ा ही मतलब सिंपल क्वेश्चन भी और इंपॉर्टेंट भी आ कि जिवें हुण जदों लोकां नूं इह दस्सी दा हैगा कि दुध नहीं पीना हैगा ठीक है कि जिहड़ा दुध हैगा आ नॉट फॉर अस जिवें तुसीं वी वैबीनार दे विच बहुत गाइड कीता ते थोड़ी गाइडेंस तो अगे असीं भी प्रॉपर जिहड़ा एक्सपैरिमेंटल रिसर्चिज आ उह भी नाल दस्सी दियां प्रैक्टिकली सारा कुछ गाइड करीदा लेकिन इहदे विच की हैगा जदों लोकां नूं इह कहीदा कि फिर उह कहिंदे की खाइए या की पीए इहदी जगह ते फिर उहनां नूं दस्सी दा कि दुध ना लो तुसीं दही खा लो दैट इज़ फरमेंटेड तो फिर वो ये पूछते हैं कि ठीक है वह भी तो दुध तो ही आ ठीक है वह भी तो मतलब दुध तो ही बनता फिर उन्होंने ये भी दसीदा कि चलो ये फरमेंट होया है या 5-6 घंटे च बैक्टीरिया गुड बनया उन्होंने आप मतलब इन फ्यूचर जो दही आ वो सिक्योर है साढ़े लिए मतलब कि थानू ये लगता कि असी नैक्सट मतलब असी भी हाँ खुद भी या असी किसी को गाइड भी करना तो वो दही जरा प्रैफर हमेशा करते रहेंगे या फिर कितने ना कि हैगा कि दही भी सानू बंद करना पड़ेगा जिमें कि दुध की सर्चा चल रही है। हाँ एक थोड़ा बहुत वधिया सवाल है। दुध जिहड़ा है एक्चुअली तो जदों बच्चा मतलब साल दो साल का हो जाता है तो उस तो बाद ह्यूमन बॉडी के लिए दुध बिल्कुल जरूरी नहीं है और ना ही पीना चाहिए है। पर मुढ़ कदीम तो सदियों तो साढ़े बजुर्ग भी पीते आ रहे हैं साडा कल्चर भी दुध के उपर निर्भर रहा है। पर जिस तरह साइंसदाना ने यह खोज की है कि दुध के विच अजकल कई तरह दियां मतलब इनटॉलरेंसिस आ गई हैं जिदा कि लैक्टोज की इनटॉलरेंस बॉडी के आ जाती है। जे तुसी दुध पीने तो थानू गैस हो जाती है ब्लोटिंग हो जाती है दर्द हो जाती है लूज मोशनस भी हो सकते हैं इस तरह ना पेट की खराबियां हो जाती दुध के नाल। उन्हां केसिस दे विच जिहड़ा लैक्टोज है वो जदों असी दही लैने हैगे आ दही दे विच फरमेंटेशन हो जाती है और लैक्टोज जिहड़ा आ वो लैक्टोज नहीं रहिंदा ते वो तुसी लै सकदे हैगे आ। पर कई लोगों नूं अजकल आटोइम्यून डिजीज़ हैगियां आ आटोइम्यून डिजीज़ केड़ियां केड़ियां जिद्दां रूमेटॉइड आर्थराइटिस है थायराइड की बीमारी है मल्टीपल स्कलीरोसिस है स्किन दियां कई सोराइसिस वगैरह है जां स्कलीरोडर्मा मतलब इस तरह दियां जिहड़ियां जिन्नियां भी बीमारियां आटोइम्यून डिजीज़ हैगियां आ उहनां विच असी केसीन जिहड़ी हैगी आ प्रोटीन हुंदी आ दुध दे विच उहनूं असी कल्प्रिट समझदे हैगे आ और वह कल्प्रिट दे करके वह दही दे विच भी हुंदी आ और दुध दे विच भी हुंदी आ उहदे लई असी सारे डेयरी प्रोडक्ट जिहड़े हैगे आ वह बंद करदे हैगे आ और उहदे लई फिर सानू बिल्कुल दुध तो निजात पाउणी पैंदी हैगी आ। सो इसलिए दही कई चीज़ों के एडवाइस कर सकते हो और कई दे विच थानू सारे डेयरी प्रोडक्ट्स जिहड़े हैगे आ वह मना करने पैंदे हैगे आ। तो जिमें कॉमन अपने डिसीज़ जिमें दसिया डायबिटीज़ आ जाती हैगी डायबिटीज़ 1-2 लै लो या थायरॉयड लै लिया या एसिडिटी होगी तो इन्होंने जो आप कॉमन 3-4 प्रॉब्लम देखिए बीपी वाधा या घटदा ये दही सही हैगा लैना। देखो मैं जिदा थानू दसिया हैगा कि जिन्हों इनटॉलरेंस नहीं है जां दही दे नाल जां मिल्क प्रोडक्ट दे नाल कोई प्रॉब्लम नहीं है वो लै सकते हैगे आ कोई ऐसी गल नहीं है दही लै सकते हैं। पर साइंसदानों ने यह भी किया हैगा आ कि जिहड़ा दुध हैगा आ उहदे नाल प्रोस्टेट कैंसर के चांस जिहड़े हैगे आ वह ज़्यादा होंदे हैगे आ दुध दे पीण दे नाल। सो जिहड़े अडल्ट्स हैगे आ जां एल्डरली हैगे आ 50 तों उपर वाले हैगे आ उहनां लई दुध जिहड़ा हैगा आ वह ना पीता जाए तो वधिया हैगा आ। ठीक है तो मतलब आप कोशिश करते हैं कि बच्चों तक इन सीमित रहन दिता जाए आफ्टर दैट तुसी अपनी जड़ी जो भी थोड़ी डाइट हैगी है उहदे विच रहो। बिल्कुल तुसी ठीक किया है बच्चों लई भी असी माँ का दुध ही मतलब सुजैसट करते हैं कि माँ का दुध जिहड़ा हैगा आ वह बच्चों लई बहुत गुणकारी हैगा आ सेहतमंद हैगा आ ते लाभदायक है। पर जिहड़ा असी दूसरी स्पीशीज़ का दुध पीने हैगे आ ਉਹ ਉਹਦੇ ਵਿੱਚ ਬੱਚਿਆਂ ਲਈ ਵੀ ਥੋੜ੍ਹਾ ਫਰਕ ਪੈਂਦਾ ਹੈ ਉਹਦਾ ਮਤਲਬ ਇਹ ਹੈ ਕਿ ਜਦੋਂ ਅਸੀਂ ਗਾਂ ਦਾ ਦੁੱਧ ਪੀਂਦੇ ਹੈਗੇ ਹਾਂ ਅਤੇ ਗਾਂ ਦਾ ਜਿਹੜਾ ਵਛੜਾ ਹੈਗਾ ਆ ਉਹ 1 ਸਾਲ ਦੇ ਵਿੱਚ
मतलब ओदा वजन जिहड़ा हैगा आ किथे तो किथे पहुंच जांदा हैगा आ, ओदे विच प्रोटीन्स दी मात्रा जिहड़ी आ ओ बहुत ज्यादा हुंदी हैगी आ मां दे दुध दे बनिस्पत। और जदों असीं ओही दुध अपने बच्चियां नूं दिंदे हैगे आ तां बच्चियां दे विच वी ग्रोथ दी जिहड़ी स्पर्ट हुंदी आ ओ मतलब उस तरह होंगी हैगी। सो ये जेडे दूसरी स्पीशीज़ के दुध हैगे उस स्पीशीज़ लई तां ठीक हैगे आ, पर होर स्पीशीज़ के लिए जिदा अपने ह्यूमन स्पीशीज़ के लिए वो इन्ने ठीक नहीं है, पर क्योंकि ट्रडिशन चली जा रही आ इस करके वो उत्ते असी मतलब लगे हुए है और लगातार उन्होंने यूज़ करी जाने है। ਜਿਵੇਂ ਇੱਕ ਵਾਰ ਤੁਸੀਂ ਦੱਸਿਆ ਵੀ ਸੀਗਾ ਕਿ ਜਿਵੇਂ ਕਿ ਹਿਊਮਨ ਜਿਹੜੇ ਹੈਗੇ ਆ, ਅਗਰ ਆਪਾਂ ਮਾਂ ਅਤੇ ਬੱਚੇ ਦੀ ਗੱਲ ਕਰੀਏ ਕਿ ਉਹਨੂੰ ਬੱਚੇ ਨੂੰ ਦੁੱਧ ਚਾਹੀਦਾ ਆ, ਲੇਕਿਨ ਅਗਰ ਆਪਾਂ ਦੂਸਰੇ ਸਪੀਸ਼ੀਜ਼ ਦੀ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਗਾਂ ਆ ਮੱਝ ਹੈ ਜਾਂ ਜੋ ਵੀ ਹੈ, ਉਹਨਾਂ ਦੇ ਬੱਚਿਆਂ ਲਈ ਉਹਨਾਂ ਦਾ ਦੁੱਧ ਸੇਫ ਹੈਗਾ, ਨੋਟ ਫੋਰ ਹਿਊਮਨ। ਮਤਲਬ ਇਹ ਗੱਲ ਬਹੁਤ ਵੱਡੀ ਸੀਗੀ, ਸਮਝਣ ਦੀ ਵੀ ਬੜੀ ਸਰਲ ਸੀਗੀ ਕਿ ਇਹ ਬੜਾ ਵੱਡਾ ਦੁੱਖ ਹੈਗਾ ਆ ਕਿ ਜਿਹੜੀ ਚੀਜ਼ ਜਿਹਦੇ ਲਈ ਬਣੀ ਆ ਮੇਰੇ ਹਿਸਾਬ ਨਾਲ ਉੱਥੇ ਤੱਕ ਹੀ ਆਪਾਂ ਉਹਨੂੰ ਲਿਮਿਟ ਰੱਖੀਏ ਤਾਂ ਬੈਟਰ ਹੈਗਾ। ਅਤੇ ਇਸ ਤੋਂ ਇਲਾਵਾ ਅਗਰ ਡਾਕਟਰ ਸਾਹਿਬ ਗੱਲ ਕਰੀਏ ਜਿਵੇਂ ਕੈਲਸ਼ੀਅਮ ਪ੍ਰੋਟੀਨ ਆਪਾਂ ਕਹਿੰਦੇ ਹਾਂ ਕਿ ਸਾਨੂੰ ਦੁੱਧ ਤੋਂ ਮਿਲਦਾ ਆ, ਤਾਂ ਉਹਦੇ ਜਿਹੜੇ ਸਬਸਟੀਟਿਊਟ 'ਤੇ ਜਿਵੇਂ ਮੰਨ ਲਓ ਤਿਲਾਂ ਦਾ ਦੁੱਧ ਹੋ ਗਿਆ ਜਾਂ ਬਦਾਮ ਦਾ ਹੋ ਗਿਆ ਜਾਂ ਕਾਜੂ ਦਾ ਹੋ ਗਿਆ ਜਾਂ ਹੋਰ ਵੀ ਜਿਹੜੇ ਡਿਫਰੈਂਟ ਟਾਈਪ ਆਫ ਮਿਲਕ ਜਾਂ ਆਪਾਂ ਕਹਿ ਲਓ ਪਲਾਂਟ ਬੇਸਡ ਮਿਲਕ ਜਿਹੜੇ ਹੈਗੇ ਆ, ਸੋਇਆ ਮਿਲਕ ਬਹੁਤ ਜ਼ਿਆਦਾ ਪਾਪੂਲਰ ਹੈਗਾ, ਕਿ ਇਹ ਸਹੀ ਹੈਗੇ ਆ ਔਰ ਇਹਨਾਂ ਤੋਂ ਸਾਨੂੰ ਨਿਊਟ੍ਰੀਅੰਟਸ ਮਿਲ ਸਕਦੇ ਆ ਐਜ਼ ਕੰਪੇਅਰ ਟੂ ਅਗਰ ਸਿੰਪਲ ਕਾਊਸ ਮਿਲਕ ਦੀ ਗੱਲ ਕਰੀਏ ਤਾਂ। ਇਹਦੇ ਵਿੱਚ ਗੱਲ ਇਹ ਆ ਕਿ ਇਹ ਠੀਕ ਹੈ ਕਿ ਦੁੱਧ ਦੇ ਵਿੱਚ ਕੈਲਸ਼ੀਅਮ ਹੁੰਦਾ ਹੈ, ਪਰ ਯੂਟੀਲਾਈਜ਼ ਕਰਨ ਵਾਲਾ ਕੈਲਸ਼ੀਅਮ ਕਿੰਨਾ ਕੁ ਹੁੰਦਾ ਹੈਗਾ ਆ ਉਹ ਡਾਊਟਫੁੱਲ ਹੈਗਾ ਆ। ਦੁੱਧ ਦੇ ਵਿੱਚ ਜਿੰਨਾ ਵੀ ਕੈਲਸ਼ੀਅਮ ਹੈਗਾ ਆ ਉਹ ਸਾਨੂੰ ਡਾਊਟ ਮਤਲਬ ਯੂਟੀਲਾਈਜ਼ ਨਹੀਂ ਹੁੰਦਾ। ਹੁਣ ਜਿੰਨੇ ਵੀ ਦੇਸ਼ ਜਿਹੜੇ ਹੈਗੇ ਆ ਉਹ ਦੁੱਧ ਦੇ ਜ਼ਿਆਦਾ ਜਿੱਥੇ ਹੈਗੇ ਆ ਔਰ ਦੁੱਧ ਜ਼ਿਆਦਾ ਪੀਂਦੇ ਹੈਗੇ ਆ, ਉਹਨਾਂ ਵਿੱਚ ਜਿਹੜੀਆਂ ਹੱਡੀਆਂ ਦੇ ਆਸਟੀਓਪਰੋਸਿਸ ਦੀ ਦਰ ਹੈਗੀ ਆ ਉਹ ਬਹੁਤ ਜ਼ਿਆਦਾ ਹੈਗੀ ਆ। ਬੇਸ਼ੱਕ ਉਹ ਦੁੱਧ ਬਹੁਤ ਪੀਂਦੇ ਆ ਪਰ ਉੱਥੇ ਆਸਟੀਓਪਰੋਸਿਸ ਬਹੁਤ ਜ਼ਿਆਦਾ ਹੈਗਾ ਆ। ਉਹਦਾ ਮਤਲਬ ਕੀ ਆ ਕਿ ਈਵਨ ਦੁੱਧ ਵੀ ਉਹਨਾਂ ਨੂੰ ਉਹ ਰਾਹਤ ਨਹੀਂ ਦੇ ਸਕਦਾ। ਔਰ ਇਹਦੇ ਵਿੱਚ ਜਿਹੜਾ ਆਇਨਕ ਕੈਲਸ਼ੀਅਮ ਹੈਗਾ ਉਹ ਜ਼ਰੂਰੀ ਹੋਣਾ ਚਾਹੀਦਾ ਹੈਗਾ ਆ, ਜਿਹੜਾ ਕਿ ਤੁਹਾਡੀ ਬੋਨਸ ਦੇ ਵਿੱਚ ਚਲੇ ਜਾਂਦਾ ਹੈ। ਹੁਣ ਤੁਸੀਂ ਇਹ ਦੇਖੋ ਕਿ ਜਿਹੜੀਆਂ ਮੱਝਾਂ ਗਾਵਾਂ ਜਿਹੜੇ ਹਰੇ ਪੱਠੇ ਖਾਂਦੀਆਂ ਹੈਗੀਆਂ ਆ ਉਹ ਦੁੱਧ ਦੇ ਵਿੱਚ ਕੈਲਸ਼ੀਅਮ ਪਾਉਂਦੀਆਂ ਹੈਗੀਆਂ, ਉਹ ਕੈਲਸ਼ੀਅਮ ਕਿੱਥੋਂ ਆਉਂਦਾ ਹੈ? ਇਹ ਸਾਰਾ ਕੈਲਸ਼ੀਅਮ ਉਹਨਾਂ ਦੇ ਪੱਠਿਆਂ ਵਿੱਚੋਂ ਹਰੇ ਘਾਸ ਤੋਂ ਹਰੀਆਂ ਜਿਹੜੀਆਂ ਪੱਠੇ ਹੈਗੇ ਉਹਨਾਂ 'ਚੋਂ ਆਉਂਦਾ ਹੈਗਾ ਆ। ਅਗਰ ਅਸੀਂ ਵੀ ਹਰੀਆਂ ਸਬਜ਼ੀਆਂ ਵਗੈਰਾ ਖਾਂਦੇ ਹਾਂ ਉਹਨਾਂ ਦੇ ਵਿੱਚੋਂ ਅਸੀਂ ਆਪਣਾ ਕੈਲਸ਼ੀਅਮ ਲੈ ਸਕਦੇ ਹੈਗੇ ਹਾਂ, ਅਤੇ ਉਹ ਕੈਲਸ਼ੀਅਮ ਜਿਹੜਾ ਹੈਗਾ ਆ ਉਹ ਸਾਡਾ ਅਬਜ਼ੋਰਬੇਬਲ ਕੈਲਸ਼ੀਅਮ ਹੈਗਾ ਆ ਔਰ ਉਹ ਸਾਡੇ ਡਾਇਰੈਕਟ ਬੋਨਸ ਦੇ ਵਿੱਚ ਵੀ ਜਾਂਦਾ ਹੈਗਾ ਆ ਔਰ ਸਾਨੂੰ ਫਿਰ ਦੁੱਧ ਦੇ ਮਗਰ ਨਹੀਂ ਜ਼ਿਆਦਾ ਪੈਣਾ ਚਾਹੀਦਾ। ਦੂਜੀ ਗੱਲ ਇਹ ਹੈ ਕਿ ਕੈਲਸ਼ੀਅਮ ਨੂੰ ਅਬਜ਼ੋਰਬ ਕਰਨ ਲਈ ਵਿਟਾਮਿਨ ਡੀ ਦੀ ਬਹੁਤ ਜ਼ਰੂਰਤ ਹੈਗੀ ਆ। ਜਦੋਂ ਤੱਕ ਸਾਡੀ ਬੋਡੀ ਦੇ ਵਿੱਚ ਵਿਟਾਮਿਨ ਡੀ ਦੀ ਘਾਟ ਹੈਗੀ ਆ, ਕੈਲਸ਼ੀਅਮ ਭਾਵੇਂ ਜਿੰਨਾ ਮਰਜ਼ੀ ਅਸੀਂ ਖਾਈ ਜਾਈਏ ਉਹ ਸਾਡੀ ਬੋਡੀ ਦੇ ਵਿੱਚ ਅਬਜ਼ੋਰਬ ਨਹੀਂ ਹੋਣਾ। ਉਹਦਾ ਮਤਲਬ ਕੀ ਹੈਗਾ ਕਿ ਜਦੋਂ ਅਸੀਂ ਮਤਲਬ ਬਾਹਰ ਨਿਕਲਦੇ ਹਾਂ, ਪਹਿਲਾਂ ਤਾਂ ਅਸੀਂ ਬਾਹਰ ਨਿਕਲਦੇ ਨਹੀਂ ਹੈ, ਸਾਡੀ ਸਾਰੀ ਜਿਹੜੀ ਐਕਟੀਵਿਟੀ ਹੈਗੀ ਆ ਉਹ ਇਨਡੋਰ ਹੋ ਗਈ ਹੈਗੀ ਆ। ਇਨਡੋਰ ਦੇ ਵਿੱਚ ਅਸੀਂ ਰਹਿੰਦੇ ਹਾਂ, ਧੁੱਪ ਅਸੀਂ ਕਦੀ ਆਪਣੀ ਬੋਡੀ ਦੇ ਉੱਤੇ ਸਹਿਣ ਨਹੀਂ ਕੀਤੀ ਔਰ ਬਾਈ ਚਾਂਸ ਅਗਰ ਬਾਹਰ ਵੀ ਜਾਂਦੇ ਹਾਂ ਤਾਂ ਅਸੀਂ ਫੁੱਲ ਕਮੀਜ਼ਾਂ ਪਾਈਆਂ ਆ, ਸਿਰ ਵੀ ਢਕੇ ਹੋਏ ਆ, ਬੋਡੀ ਸਾਰੀ ਫੁੱਲ ਸਾਡੀ ਕਵਰ ਹੁੰਦੀ ਆ ਔਰ ਤਾਂ ਕਿ ਧੁੱਪ ਸਾਡੇ ਲਾਗੇ ਨਾ ਲੱਗ ਜਾਏ। ਔਰ ਅੱਜ ਕੱਲ੍ਹ ਤਾਂ ਲੇਡੀਜ਼ ਜਿਹੜੀਆਂ ਹੈਗੀਆਂ ਜੇ ਸਕੂਟਰ 'ਤੇ ਵੀ ਉਹਨਾਂ ਨੇ ਜਾਣਾ ਆ ਤਾਂ ਜੇ ਉਹਨਾਂ ਨੇ ਹਾਫ ਸਲੀਪ ਪਾਈ ਹੋਈ ਆ ਤਾਂ ਆਪਣੀਆਂ ਬਾਹਾਂ ਨੂੰ ਵੀ ਉਹ ਮਤਲਬ ਕੱਚ ਲੈਂਦੀਆਂ ਆ ਤਾਂ ਕਿ ਜਿਹੜੀ ਧੁੱਪ ਹੈਗੀ ਆ ਉਹਨਾਂ ਦੇ ਕਿਤੇ ਟੱਚ ਨਾ ਕਰ ਜਾਏ। ਤੋ ਇਸ ਹਾਲਾਤ ਦੇ ਵਿੱਚ ਜਿਹੜਾ ਸਾਡਾ ਵਿਟਾਮਿਨ ਡੀ ਦਾ ਲੈਵਲ ਹੈਗਾ ਆ ਉਹ ਬਹੁਤ ਘੱਟ ਗਿਆ, ਈਵਨ 10 ਤੋਂ ਵੀ ਥੱਲੇ ਯੂਨਿਟਸ ਤੋਂ ਘੱਟ ਗਿਆ ਹੈਗਾ ਆ। ਸੋ ਇਸ ਕਰਕੇ ਉਹ ਕੈਲਸ਼ੀਅਮ ਦੀ ਤਾਂ ਫਿਰ ਉਹਨਾਂ ਦੇ ਵਿੱਚ ਅਬਜ਼ੋਰਪਸ਼ਨ ਦੀ ਕੋਈ ਸੰਭਾਵਨਾ ਹੀ ਨਹੀਂ ਹੈ। ਇਸ ਕਰਕੇ ਸਾਡਾ ਵਿਟਾਮਿਨ ਡੀ ਵੀ ਪੂਰਾ ਹੋਣਾ ਚਾਹੀਦਾ ਆ ਔਰ ਸਾਡੇ ਹਰੀਆਂ ਸਬਜ਼ੀਆਂ ਵਗੈਰਾ ਦੇ ਵਿੱਚੋਂ ਅਸੀਂ ਆਪਣਾ ਪੂਰਾ ਕੈਲਸ਼ੀਅਮ ਜਿਹੜਾ ਕਿ ਅਬਜ਼ੋਰਬੇਬਲ ਹੈਗਾ ਆ ਉਹ ਅਸੀਂ ਲੈ ਸਕਦੇ ਹੈਗੇ ਹਾਂ ਔਰ ਇਹਦੀ ਘਾਟ ਪੂਰੀ ਕਰ ਸਕਦੇ ਹੈਗੇ ਹਾਂ। ਜਿਵੇਂ
ਸਾਹਿਬ ਤੁਸੀਂ ਦੱਸਿਆ ਤੇ ਕੁੜੀਆਂ ਨੂੰ ਲੱਗਦਾ ਹੀ ਇਹ ਹੈ ਕਿ ਕਿਤੇ ਬਾਹਾਂ ਕਾਲੀਆਂ ਨਾ ਹੋ ਜਾਣ ਜਾਂ ਮੂੰਹ ਕਾਲਾ ਨਾ ਹੋ ਜਾਵੇ ਤਾਂ ਆਪਾਂ ਸਹੀ ਤਰੀਕੇ ਨਾਲ ਕਵਰ ਕਰਕੇ ਜਾਈਏ। ਉਹ ਇਹ ਨਹੀਂ ਸਮਝਦੇ ਕਿ ਇੱਥੋਂ ਸਾਨੂੰ ਵਿਟਾਮਿਨ ਡੀ ਜਿਹੜਾ ਇਸ ਤਰੀਕੇ ਨਾਲ ਹੀ ਮਿਲਣਾ, ਤੁਸੀਂ ਟਰੈਵਲ ਵੀ ਕਰ ਰਹੇ ਹੋ ਜਾਂ ਵਾਇਆ ਐਕਟਿਵਾ ਜਾਂ ਜੋ ਵੀ ਹੈ, ਲੇਕਿਨ ਮੇਰੇ ਹਿਸਾਬ ਨਾਲ ਅਗਰ ਤੁਸੀਂ ਕਵਰ ਨਹੀਂ ਕਰਦੇ ਤਾਂ ਉਹ ਵੀ ਇਜ਼ ਅ ਗੁੱਡ ਸੋਰਸ ਆਫ ਵਿਟਾਮਿਨ। ਜਿਹੜਾ ਸਭ ਤੋਂ ਵਧੀਆ ਸੋਰਸ ਹੈਗਾ ਉਹ ਸਨਲਾਈਟ ਹੈ, ਔਰ ਦੂਸਰੀ ਚੀਜ਼ ਇਹ ਹੈਗੀ ਆ ਕਿ ਜਿਹੜਾ ਇਹ ਟੈਨਿੰਗ ਜਿਹਨੂੰ ਅਸੀਂ ਕਹਿੰਦੇ ਹੈਗੇ ਹਾਂ, ਜੇ ਟੈਨਿੰਗ ਸਾਡੀ ਬੋਡੀ ਨੂੰ ਹੁੰਦੀ ਹੈਗੀ ਆ ਤਾਂ ਉਹਦੇ ਨਾਲ ਸਿਰਫ ਸਾਨੂੰ ਵਿਟਾਮਿਨ ਡੀ ਨਹੀਂ ਮਿਲਦਾ, ਇੱਕ ਸਾਡੇ ਹੋਰ ਬੜਾ ਵੱਡਾ ਹਾਰਮੋਨ ਹੈਗਾ ਮੈਲਾਟੋਨਿਨ, ਉਹ ਵੀ ਸਾਨੂੰ ਇਸ ਤੋਂ ਮਿਲਦਾ ਹੈਗਾ ਆ, ਜਿਹੜਾ ਕਿ ਸਾਡੀ ਸਲੀਪ ਲਈ ਬਹੁਤ ਇੰਪੋਰਟੈਂਟ ਹੈਗਾ ਆ। ਸਲੀਪ ਹਾਰਮੋਨ ਹੈ ਮੈਲਾਟੋਨਿਨ, ਸਾਡੀ ਨੀਂਦ ਵੀ ਉਹਦੇ ਨਾਲ ਪ੍ਰੋਪਰ ਹੁੰਦੀ ਆ, ਔਰ ਨੀਂਦ ਜਿਹੜੀ ਹੈਗੀ ਆ ਉਹ ਸਾਰੀਆਂ ਬਿਮਾਰੀਆਂ ਦਾ ਜਿਹੜਾ ਆ ਰਿਕਵਰੀ ਹਿੱਸਾ ਹੈਗਾ ਆ। ਯਾਨੀ ਕਿ ਅਗਰ ਅਸੀਂ ਦੇਸੀ ਭਾਸ਼ਾ 'ਚ ਗੱਲ ਕਰੀਏ ਤਾਂ ਜਿਹੜੀ ਸਾਡੇ ਅਗਰ ਬਾਹਾਂ ਦੀ ਗੱਲ ਕਰੀਏ, ਮੰਨ ਲਓ ਟੈਨਿੰਗ ਹੋ ਜਾਂਦੀ ਆ ਤਾਂ ਉਹ ਸਾਨੂੰ ਡਿਸਟਰਬ ਹੋਣ ਵਾਲੀ ਗੱਲ ਨਹੀਂ, ਕਿਉਂਕਿ ਉਹਦੇ ਵਿੱਚ ਇੱਕ ਹਾਰਮੋਨ ਆਕਸੀਡੇਟਿਵ ਸਟ੍ਰੈਸ ਹੈ ਉਹਦੇ ਤੇ ਡਿਪੈਂਡ ਕਰਦੀ ਹੈਗੀ ਆ। ਜੇ ਸਾਡੀ ਬੋਡੀ ਦੇ ਵਿੱਚ ਐਨਫ ਐਂਟੀ ਆਕਸੀਡੈਂਟਸ ਹੈਗੇ ਆ ਤਾਂ ਜਿਹੜੀ ਇਹ ਸਨਲਾਈਟ ਹੈਗੀ ਆ ਉਹ ਸਨਲਾਈਟ ਸਾਡੀ ਬੋਡੀ ਦੇ ਉੱਤੇ ਕੋਈ ਵੀ ਟੈਨਿੰਗ ਜਾਂ ਬਰਨਿੰਗ ਇਫੈਕਟ ਨਹੀਂ ਕਰਦੀ, ਔਰ ਉਹਦੀ ਜਿਹੜੀ ਟਾਈਮ ਹੈਗਾ ਆ ਉਹ ਬਹੁਤ ਵੱਧ ਜਾਂਦਾ ਹੈਗਾ ਆ। ਮਤਲਬ ਜੇ ਇਸ ਪਰਸਨ ਦੇ ਅੰਦਰ ਐਂਟੀ ਆਕਸੀਡੈਂਟਸ ਨਹੀਂ ਹੈ ਉਹਨੂੰ ਉਹ ਜਿਹੜੀ ਟੈਨਿੰਗ ਹੈਗੀ ਆ ਉਹ ਜਲਦੀ ਹੋ ਜਾਏਗੀ। ਜਿਹਦੀ ਬੋਡੀ ਦੇ ਵਿੱਚ ਐਂਟੀ ਆਕਸੀਡੈਂਟਸ ਦੀ ਮਾਤਰਾ ਜ਼ਿਆਦਾ ਹੈ, ਜਿਵੇਂ ਵਿਟਾਮਿਨ ਸੀ ਏ ਈ ਵਗੈਰਾ ਜ਼ਿਆਦਾ ਉਹਦੀ ਬੋਡੀ ਦੇ ਵਿੱਚ ਹੈਗੇ ਆ ਜਾਂ ਫਾਈਟੋ ਨਿਊਟ੍ਰੀਐਂਟਸ ਹੈਗੇ ਆ, ਉਹਦੀ ਬੋਡੀ ਦੇ ਵਿੱਚ ਟੈਨਿੰਗ ਹੋਣ ਦੀ ਸੰਭਾਵਨਾ ਈਵਨ ਘੰਟਿਆਂ ਬੰਦੀ ਨਹੀਂ ਹੋ ਸਕਦੀ। ਸੋ ਇਸ ਕਰਕੇ ਅਗਰ ਅਸੀਂ ਪਰਫੈਕਟ ਲਾਈਫ ਜਿਉਂਦੇ ਹਾਂ ਤਾਂ ਸਾਨੂੰ ਟੈਨਿੰਗ ਦੀ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ, ਸਾਡੇ ਜਿਹੜੇ ਨਿਊਟ੍ਰੀਐਂਟਸ ਹੈਗੇ ਆ ਅਗਰ ਪੂਰੇ ਹੈਗੇ ਆ ਤਾਂ ਉਹ ਕੋਈ ਪ੍ਰੋਬਲਮ ਨਹੀਂ ਹੈ, ਇਹ ਸਿਰਫ ਇੱਕ ਵਹਿਮ ਹੈ। ਤੇ ਦੇਸੀ ਭਾਸ਼ਾ ਦੇ ਵਿੱਚ ਜੇ ਗੱਲ ਕਰੀਏ ਤਾਂ ਸਿੰਪਲ ਜਿਹਾ ਹੈਗਾ ਕਿ ਕੈਲਸ਼ੀਅਮ ਜਿਹੜਾ ਹੈਗਾ ਆ ਦੁੱਧ ਨਾਲੋਂ, ਜੇ ਆਪਾਂ ਕਹਿੰਦੇ ਕਿ ਦੁੱਧ ਦੇ ਵਿੱਚ ਆ, ਲੇਕਿਨ ਡਾਕਟਰ ਸਾਹਿਬ ਨੇ ਬੜੀ ਸਿੰਪਲ ਭਾਸ਼ਾ ਨਾਲ ਦੱਸਿਆ ਆ ਕਿ ਜੇ ਗਾਵਾਂ ਮੱਝਾਂ ਤੋਂ ਅਸੀਂ ਇਹ ਸਮਝਦੇ ਹਾਂ ਕਿ ਕੈਲਸ਼ੀਅਮ ਮਿਲਦਾ ਆ ਤਾਂ ਅਸਲ ਦੇ ਵਿੱਚ ਖਾਂਦੀਆਂ ਤਾਂ ਉਹ ਵੀ ਚਾਰਾ ਇਕੱਠੀ ਹੈਗੀਆਂ, ਤਾਂ ਇਟ ਮੀਨਸ ਉਹ ਸਾਰੀਆਂ ਚੀਜ਼ਾਂ 'ਚ ਆ, ਯਾਨੀ ਕਿ ਗ੍ਰੀਨ ਲੀਫੀ ਵੈਜੀਟੇਬਲਸ ਜਿਹੜੀਆਂ ਹਰੀ ਪੱਤੇਦਾਰ ਸਬਜ਼ੀਆਂ ਦੀ ਅਸੀਂ ਗੱਲ ਕਰਦੇ ਹਾਂ, ਜੇ ਉਹਨਾਂ ਨੂੰ ਵੀ ਖਾਓ ਤਾਂ ਤੁਹਾਡਾ ਜਿਹੜਾ ਕੈਲਸ਼ੀਅਮ ਆ ਪੂਰਾ ਹੋ ਜਾਂਦਾ ਆ। ਹੋਪ ਤੁਹਾਨੂੰ ਇਹ ਜਿਹੜਾ ਟੋਪਿਕ ਸੀਗਾ ਦੁੱਧ ਵਾਲਾ ਇਹ ਬੜੇ ਚੰਗੇ ਤਰੀਕੇ ਨਾਲ ਸਮਝ ਵੀ ਆਇਆ ਹੋਣਾ, ਅਤੇ ਇਹਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰੋ ਤਾਂ ਕਿ ਜਿਹਨਾਂ ਨੂੰ ਦੁੱਧ ਨੂੰ ਲੈ ਕੇ ਬਹੁਤ ਵੱਡੇ ਵੱਡੇ ਵਹਿਮ ਹੈਗੇ ਆ ਉਹ ਜਿਹੜੇ ਆ ਕਲੀਅਰ ਹੋ ਸਕਣ।